आम तौर पर बोली भी एक मशहूर है, मैं जुत्ती लै दे सोने लै दे राजे आने की। पंजाबियों का जो पहरावा कुर्ता चादरा पाया हो, शमले वाली बन्नी हो, पग गल च कैंठा पैरों च पाई हो, जुत्ती तो जुत्ती हो राजे आने की, फिर एंड गलबात होंगी है। बड़े चर्चे है राजे आने के, कहते जुत्ती लैनी हो राजे आने तो लो जाके, की खास की होंगे राजे की जुत्ती इन्नी मशहूर क्यों है? आप हाथ की कढ़ाई की जुत्ती बनाने ज्यादा ये करके मशहूर है, नाले हंडन नसार जुत्ती होंगी अपनी। मोगा जिले के पिंड राजेयां दे विच मौजूद है राजेयाणा, खास कारण की है कि राजेयां दी बनी हुई जुत्ती पूरे पंजाब च नहीं बल्कि देशों विदेशों दे विच भी मशहूर है। आम तौर पर बोली भी एक मशहूर है, मैनू जुत्ती लै दे सोहणे लै दे राजे आने की। सो अज राजेयां दे किवें जुत्तियां तैयार होंदियां ने, किन्नी कीमत है, पूरी जानकारी तुहानू देवांगे कि आखिर जिहड़ियां जुत्तियां इन्नियां महंगियां क्यों होंदियां ने, जिहड़ियां जुत्तियां असीं पैरां दे विच पाउणे आ खास किवें की होंदियां ने, बनदियां किवें ने, तैयार किवें होंदियां ने, किन्नी मेहनत होंदी आ और किन्नी मेहनत मुशक्कत तो बाद एक खूबसूरत जुत्तियां तैयार होकर तुहाडे कोल आउंदियां ने, ते देशां विदेशां तक किवें सप्लाई होंदी आ। बाई हुण इस टाइम जुत्तियां बना रहे आ, उन्हां दे नाल गलबात करदे आ कि आखिर किन्नी मेहनत लगती है एक जुत्ती नूं तैयार होण दे लई। बाई मेरे नाल मौजूद है, बाई सति श्री अकाल, पहले तो नाम दसो, नाम की है? मेरा नाम बलजीत सिंह है। भाई बड़े चर्चे है राजे आने के, कहते जुत्ती लैनी हो राजे आने तो लो जाके, की खास की होंगे राजे की जुत्ती इन्नी मशहूर क्यों है? आप हाथ की कढ़ाई की जुत्ती बनाने ज्यादा ये करके मशहूर है, नाले हंडन नसार जुत्ती होंगी अपनी, सब तो वधिया चीज कढ़ाई है, हाथ की कढ़ाई है, मशीनी कढ़ाई तो थां थां बनदी है, आप हाथ की बनाने। भाई जे मैं गल करां तो किन्नवीं पीढ़ियों तुम ये जुत्तियां जो बनाने का काम कर रही है, किन्ने सालों तो तुम कर रहे हो? असी कर रहे हैं 30 साल तो, यह हैगी चौथी पीढ़ी। हाँ जी भाई, कहते जुत्ती थोड़ी रेट बहुत ज्यादा महंगे होंगे, रेट महंगे होने का कारण की है? महंगे हाथ की कढ़ाई है, हफ्ता एक हफ्ता लगता है जुत्ती की कढ़ाई होने, वेख लो तुम आप ही सोच लो 400-500 रुपया दिहाड़ी है, 5 दिन लगते एक जुत्ती से। जी ये जी जुत्ती बनी हुई है, एक बार चाके दिखा दो, तो यदि जो मैं गल करा कि दिन तैयार हुई है, तो कीमत की है? ये एक हफ्ता लग जाता जी वीरे, तो यदि कीमत हैगी 2500 रुपए। अच्छा जी, भाई जो गल करिए तो कि जुत्तियाँ मिलती हैं, कोई कस्म भी होंदिया होंगे? ये खोसा तो लक्की जुत्ती भी मिलती है, लेडीज भी होंगे, सारे कुछ होंगे। भाई जिम्मे सुन आया कहते थोड़े जुत्तियां पंजाब च नहीं बल्कि बहरले देशों भी जाएँ, कि सच है गल? ये सच ही है जी, क्योंकि चीज वधिया हंडनसार होंदी है, ता ही अगला लैण आउंदा दूर तो चल के, बहरले मुल्कां च भी जांदे अपने जोड़े। इधर मेरे नाल एक बापू जी भी बैठे आ, उन्हां नाल मैं गलबात करूंगा। बापू सति श्री अकाल जी, ते की नाम हैगा तुहाडा? मेरा नाम गुरदेव सिंह है जी। बापू जी तुसीं किन्नवीं पीढ़ी हो जुत्तियां बनाउंदा जो कम कर रही? असीं तां जी हुण साडी तां चौथी पंजवीं पीढ़ी है, तां बच्चे है जी साडे। हाँ जी, ਕਢਾਈ ਹੱਥ ਨਾਲ ਹੁੰਦੀ ਹੈ, ਬਾਕੀ ਅਸੀਂ ਸਾਰਾ ਜਾਨੀ ਮਟੀਰੀਅਲ ਵਧੀਆ ਚੀ ਲਾਉਂਦੇ ਆ। ਜੋ ਅਸੀਂ 3 ਇੰਚ ਤੱਕ ਵੀ ਮੈਂ ਜੁੱਤੀ ਬਣਾਈ, 3 ਇੰਚ ਜੋ ਮਰਜ਼ੀ ਬੱਚੇ ਦੀ ਕਿਸੇ ਦੀ ਲੇਡੀਜ਼, ਯਾਨੀ ਪੰਜਾਬੀ ਜੁੱਤੀ ਹੀ ਬਣਾਉਂਦੇ ਹਾਂ ਅਸੀਂ, ਬੂਟ ਵਗੈਰਾ ਨਹੀਂ ਬਣਾਉਂਦੇ, ਚੱਪਲ ਵਗੈਰਾ ਨਹੀਂ ਬਣਾਉਂਦੇ। ਮਿਹਨਤ ਤਾਂ ਜੀ ਹੁਣ ਹਫ਼ਤਾ ਤਾਂ ਕਢਾਈ 'ਤੇ ਲੱਗ ਜਾਂਦਾ, ਫਿਰ ਇਹ ਸਾਡੇ ਕੋਲ ਆਉਂਦੀ ਆ, ਫਿਰ ਸਾਡੇ ਕੋਲ ਵੀ 2-4 ਦਿਨ ਲੱਗਦੇ ਆ, ਯਾਨੀ ਇਹਨੂੰ 10-12 ਦਿਨ ਲੱਗ ਜਾਂਦੇ ਇੱਕ ਜੁੱਤੀ। ਨਹੀਂ ਜੀ ਨਹੀਂ, ਅਸੀਂ ਟੋਟਲ ਪੱਕਿਆ ਚੌਣਾ ਲਾਉਂਦੇ, ਕੱਚਾ ਕੋਈ ਸਾਡੇ ਕੰਮ ਦਾ ਨਹੀਂ ਹੈਗਾ, ਵਧੀਆ ਤੋਂ ਵਧੀਆ ਚੌਣੇ ਲਿਆਉਂਦੇ ਹਾਂ ਅਸੀਂ ਤਾਂ, ਆਪ ਜਾ ਕੇ ਲਿਆਉਂਦੇ ਹਾਂ, ਜੇ ਮਾੜਾ ਤਾਂ ਉਹਨੂੰ ਕਹੀਦਾ ਨਹੀਂ ਮਾੜਾ ਇਹ ਨਹੀਂ ਲੈਣਾ, ਕਈ ਵਾਰੀ ਵਾਪਸ ਵੀ ਕਰ ਦੇਈਦਾ ਵੀ ਸਾਨੂੰ, ਕਈ ਵਾਰੀ ਦੇ ਜਾਣ ਨਾ ਆਪਣੇ ਡੀਲਰ ਆਉਂਦੇ ਆ, ਕਈ ਵਾਰੀ ਦੇ ਜਾਂਦੇ ਆ ਮਾੜਾ ਜਗ੍ਹਾ, ਫਿਰ ਉਹਨੂੰ ਕਹਿੰਦੇ ਆਪਦਾ ਲੈ ਜਾਓ ਮੋੜ ਕੇ, ਅਸੀਂ ਨਹੀਂ ਲਾਉਣਾ, ਜਦੋਂ ਅਸੀਂ ਮਿਹਨਤ ਪੂਰੀ ਲੈਣੀ ਅਸੀਂ ਮਾੜਾ ਕਾਹਤੋਂ ਲਾਵਾਂਗੇ। ਜਿਹੜੀ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈਗੀ ਆ ਜਾਂ ਤੁਹਾਡੇ ਬੱਚੇ ਦੇ ਪੋਤੇ ਨੇ ਨੌਜਵਾਨ ਨੇ, ਉਹਨਾਂ ਦੀ ਰੁਚੀ ਹੈਗੀ ਇਹ ਕੰਮ ਵੱਲ, ਕਿ ਉਹ ਛੱਡਣਾ ਚਾਹੁੰਦੇ ਅਜੇ ਕਿਵੇਂ ਹੈ? ਦੇਖੋ ਜੀ ਹੁਣ ਬੱਚੇ ਆਉਂ ਵਿੱਚ, ਹੁਣ ਕਾਰੋਬਾਰ ਥੋੜ੍ਹਾ ਜਿਹਾ ਆਇਆ, ਵਿੱਚ ਘਟਿਆ ਵੀ ਪਿਆ, ਵਿੱਚ ਵਧਿਆ ਵੀ ਪਿਆ, ਬੱਚੇ ਕਹਿੰਦੇ ਵੀ ਅਸੀਂ ਬਾਹਰ ਵੀ ਜਾਣਾ ਚਾਹੁੰਦੇ ਹਾਂ, ਚਾਹੇ ਕੋਈ ਉਹਦਾ ਹੋਰ ਕਿੱਤਾ ਕਰਨਾ ਚਾਹੁੰਦੇ ਹਾਂ, ਉਹ ਕਰ ਲਓ ਭਾਈ, ਸਾਰਿਆਂ ਨੇ ਤਾਂ ਨਹੀਂ ਇੱਕ ਕੰਮ 'ਤੇ ਲੱਗੇ ਰਹਿਣਾ, ਠੀਕ ਹੈ ਕਿ ਨਹੀਂ, ਕੋਈ ਗੱਲ ਨਹੀਂ ਹੈਗੀ,
ਐਂ ਬਸ ਕੁਛ ਵਿਦੇਸ਼ਾਂ 'ਚ ਵੀ ਉੱਠ ਗਏ ਵਿੱਚ ਬਸ ਪੜ੍ਹੀ ਜਾਂਦੇ ਆ ਜਾਣੀ ਰੁਚੀ ਇਹਨਾਂ ਦੀ ਐਂ ਆ ਵੀ ਕੋਈ ਕਾਰੋਬਾਰ ਹੋਰ ਕਰ ਲਵੇ ਵੀ ਤੁਸੀਂ ਤਾਂ ਚਲੋ ਇੱਥੇ ਲੱਗੇ ਹੀ ਆ ਤੁਸੀਂ ਤਾਂ ਹੋਰ ਕਰ ਨਹੀਂ ਸਕਦੇ ਵੀ ਸਾ ਵੀ ਸਾਨੂੰ ਕਿਸੇ ਹੋਰ ਕਿੱਤੇ ਲਾ ਲਓ ਅਸੀਂ ਭਾਈ ਅਸੀਂ ਤਾਂ ਪੈਸੇ ਲਾਉਣੇ ਤੁਹਾਡੇ ਮਗਰ ਜੋ ਮਰਜ਼ੀ ਕਰ ਲਓ। ਅੱਛਾ ਬਾਈ ਸਤਿ ਸ਼੍ਰੀ ਅਕਾਲ, ਤੁਹਾਡਾ ਨਾਮ ਕੀ ਹੈਗਾ? ਮੇਰਾ ਨਾਮ ਗੁਰਸਾਹਿਬ ਸਿੰਘ ਜੀ। ਗੁਰਸਾਹਿਬ ਬਾਈ, ਬੜੇ ਚਰਚੇ ਹੈਗੇ ਆ ਕਹਿੰਦੇ ਜੁੱਤੀ ਲੈਣੀ ਹੋਵੇ ਤਾਂ ਰਾਜਿਆਂ ਨੂੰ ਤੁਲੋ, ਪਹਿਲਾਂ ਤਾਂ ਰਾਜਿਆਂ ਨੂੰ ਤਾਂ ਜੁੱਤੀ ਲੈਣ ਦਾ ਕੀ ਖਾਸ ਕਾਰਨ ਕੀ ਹੁੰਦਾ? ਅਸੀਂ ਨਾ ਕੰਮ ਜਿਹੜਾ ਹੈਂਡ ਵਰਕ ਅਤੇ ਹੱਥੀਂ ਕਰਦੇ ਹਾਂ, ਆਪ ਕਰਦੇ ਹਾਂ ਅਤੇ ਊਂ ਕਢਾਈ ਚਲੋ ਬਾਹਰੋਂ ਅੰਦਰ ਤੋਂ ਹੈਂਡ ਵਰਕ ਹੀ ਮਿਲ ਜੂ, ਪਰ ਉਹਨਾਂ ਦੀ ਆਪਦੀ ਨਹੀਂ ਬਣਾਈ ਹੁੰਦੀ, ਅਸੀਂ ਆਪ ਖੁਦ ਤਿਆਰ ਕਰਦੇ ਹਾਂ ਚੀਜ਼ਾਂ ਨੂੰ ਵੀ ਕਢਾਈ ਸਾਡੀ ਆਪਦੀ ਹੋਊਗੀ, ਜਿਹੜਾ ਸਾਡਾ ਮਾਰਕਰ ਆ ਇੱਦਾਂ ਦਾ ਸਾਰਾ ਆਪਦਾ ਹੀ ਹੋਊਗਾ ਸਾਡਾ, ਵੀ ਇਹ ਰਾਜਿਆਂ ਨੂੰ ਮਿਲੂਗੀ ਇਹ ਖਾਸੀਅਤ। ਅਤੇ ਮੈਂ ਬਾਈ ਸੁਣਿਆ ਕਹਿੰਦੇ ਤੁਸੀਂ ਜੁੱਤੀਆਂ 4500 5000 10-10 ਹਜ਼ਾਰ ਦੀਆਂ ਜੁੱਤੀਆਂ ਤੁਹਾਡੇ ਤੋਂ ਮਿਲਦੀਆਂ ਨੇ, ਇੰਨੀਆਂ ਮਹਿੰਗੀਆਂ ਕਿਉਂ? ਸਰ ਉਹਦੇ ਵਰਕ ਦਾ ਹੀ ਫਰਕ ਆ, ਵੀ ਉਹ 'ਤੇ ਸਮਾਂ ਹੀ ਇੰਨਾ ਲੱਗਿਆ ਹੁੰਦਾ ਗਾ, ਵੀ ਉਹ ਮਿਹਨਤ ਇਸ 'ਤੇ ਗਾਹਕ 'ਤੇ ਪੈਣੀ ਹੈ ਸਾਰਾ ਕੁਛ, ਨਹੀਂ ਵੀ ਉਹ 'ਤੇ ਸਮਾਂ ਇੰਨਾ ਲਾਇਆ ਹੁੰਦਾ। ਅਤੇ ਬਾਈ ਕਹਿੰਦੇ ਜੇ ਕਿਸੇ ਨੇ ਕੋਈ ਵਿਆਹ ਰੱਖਿਆ ਹੋਵੇ ਤਾਂ ਤੁਹਾਨੂੰ ਪਹਿਲਾਂ ਐਡਵਾਂਸ ਬੁਕਿੰਗ ਕਰਾਉਣੀ ਪੈਂਦੀ ਹੈ 15-20 ਦਿਨ ਫਿਰ ਤੁਸੀਂ ਜੁੱਤੀ ਤਿਆਰ ਕਰਕੇ ਦਿੰਦੇ ਹੋ, ਸੱਚ ਹੈ ਇਹ ਗੱਲ? ਸਰ ਉਹ ਪਹਿਲਾਂ ਥੋੜ੍ਹਾ ਕੁ ਸੀਗਾ ਇੱਦੋਂ, ਪਰ ਹੁਣ ਅਸੀਂ ਉੱਦਾਂ ਬਣੀ ਵੀ ਮਿਲ ਜਾਂਦੀ ਆ, ਜੇ ਕਿਤੇ ਪਸੰਦ ਨਹੀਂ ਤਾਂ ਬਣਾ ਲਈਏ, ਪਹਿਲਾਂ ਮਿਲਦੀ ਸੀ ਐਂ। ਅਤੇ ਕਹਿੰਦੇ ਬਾਈ ਦੇਸ਼ਾਂ ਵਿਦੇਸ਼ਾਂ 'ਚ ਵੀ ਜਾਂਦੀਆਂ ਤੁਹਾਡੀਆਂ ਬਣਾਈਆਂ ਹੋਈਆਂ ਜੁੱਤੀਆਂ? ਹਾਂਜੀ ਹਾਂਜੀ, ਆਪਣੀਆਂ ਬਹੁਤ ਜਾ ਰਹੀਆਂ, ਜਾਣੀ ਕਿ ਪਹਿਲਾਂ ਵੀ ਚੈਨਲ ਆਏ ਸੀਗੇ ਉੱਦਾਂ ਉਹਨਾਂ ਨੇ ਕੀਤੇ ਆਪਣੇ, ਵੀ ਉਹਦੇ ਨਾਲ ਸਾਡਾ ਕੰਮ ਅੱਗੇ ਵਧਿਆ ਹੀ ਆ ਘਟਿਆ। ਸੋ ਇਹ ਤੁਸੀਂ ਦੇਖ ਸਕਦੇ ਹੋ ਬਾਈ ਹੁਣਾਂ ਦੀ ਪ੍ਰੋਪਰ ਦੁਕਾਨ ਹੈਗੀ ਆ। ਦੇਸ਼ਾਂ ਵਿਦੇਸ਼ਾਂ ਦੀ ਮੈਂ ਗੱਲ ਕਰਾਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਚਰਚੇ ਆ। ਆਮ ਤੌਰ 'ਤੇ ਤੁਸੀਂ ਇੱਕ ਕਹਾਵਤ ਵੀ ਸੁਣੀ, ਉਹ ਕਹਿੰਦੇ ਪੰਜਾਬੀ ਦੇ ਕੈਂਠੇ ਪਾਇਆ ਹੋਵੇ ਗਲ ਦੇ ਵਿੱਚ ਔਰ ਬੰਨੀ ਹੋਵੇ ਸ਼ਮਲੇ ਵਾਲੀ ਪੱਗ, ਨਾਲ ਲਾਇਆ ਹੋਵੇ ਚਾਦਰਾ ਅਤੇ ਜੁੱਤੀ ਪਾਈ ਹੋਵੇ ਰਾਜਿਆਂ ਦੀ, ਅਤੇ ਜਿਹੜੀ ਟੌਰ ਨਿਕਲ ਕੇ ਆਉਂਦੀ ਹੈ ਨਾ ਉਹਦੀ ਗੱਲਬਾਤ ਹੀ ਕੁਝ ਵੱਖਰੀ ਹੁੰਦੀ ਆ, ਕਿਉਂਕਿ ਪੰਜਾਬੀ ਜਾਣੇ ਜਾਂਦੇ ਆ ਪਹਿਰਾਵੇ ਤੋਂ, ਪੰਜਾਬੀ ਜਾਣੇ ਜਾਂਦੇ ਆ ਖਾਣੇ ਤੋਂ, ਪੰਜਾਬੀ ਜਾਣੇ ਜਾਂਦੇ ਆ ਪੰਜਾਬੀ ਤੋਂ। ਸੋ ਪੰਜਾਬੀਆਂ ਦਾ ਜੋ ਪਹਿਰਾਵਾ, ਕੁੜਤਾ ਚਾਦਰਾ ਪਾਇਆ ਹੋਵੇ, ਸ਼ਮਲੇ ਵਾਲੀ ਬੰਨੀ ਹੋਵੇ ਪੱਗ, ਗਲ 'ਚ ਕੈਂਠਾ, ਪੈਰਾਂ 'ਚ ਪਾਈ ਹੋਵੇ ਜੁੱਤੀ ਅਤੇ ਜੁੱਤੀ ਹੋਵੇ ਰਾਜਿਆਣੇ ਦੀ, ਫਿਰ ਐਂਡ ਗੱਲਬਾਤ ਹੁੰਦੀ ਹੈ। ਤੁਹਾਨੂੰ ਬਾਈ ਹੁਣ ਜੁੱਤੀਆਂ ਬਣਾਈਆਂ ਕਿਵੇਂ ਲੱਗੀਆਂ ਕਮੈਂਟ ਦੇ ਵਿੱਚ ਆਪਣੀ ਰਾਇ ਸਾਡੇ ਨਾਲ ਜ਼ਰੂਰ ਸਾਂਝੀ ਕਰੋ। ਤੁਸੀਂ ਸਾਡੇ ਨਾਲ ਜੁੜੇ ਹੋ ਤਾਂ ਚਿਰਾਗ ਨਿਊਜ਼ ਦੇਖਿਓ, ਮੈਂ ਤੁਹਾਡਾ ਦੋਸਤ ਗਗਨ ਸਮਾਤ, ਕੈਮਰਾ ਪਰਸਨ ਗਿਲ ਦੇ ਨਾਲ।